ਸੁਖਦੀਪ ਕੌਰ, ਜਿਸ ਘਰ ਦੇ ਜਵਾਈ ਭਾਈ ਸਰਦਾਰ ਤਰਨਜੀਤ ਸਿੰਘ ਜੀ ਸੰਧੂ ਧੀ ਦਾ ਦਾਨ ਕਰਕੇ ਅਤੇ ਸਪੁੱਤਰ ਬਣਾਇਆ ਤਰਨਜੀਤ ਸਿੰਘ ਸੰਧੂ ਪੜ੍ਹਨ ਲਾਇਕ ਹੈ ਸਪੁੱਤਰ ਤਰਨਜੀਤ ਸਿੰਘ, ਬੜੀ ਅਪਾਰ ਕਿਰਪਾ ਹੈ। ਮੈਂ ਇਹਨੂੰ ਬੜਾ ਲਾਗੇ ਹੋ ਕੇ ਤੱਕਿਆ, ਬਹੁਤ ਲਾਗੇ ਹੋ ਕੇ ਤੱਕਿਆ ਤਰਨਜੀਤ ਸਿੰਘ ਨੂੰ। ਬਸ ਇੱਥੇ ਮੈਂ ਇੰਨੀ ਕਹਾਂਗਾ ਵੀ ਇਹ ਜਿਹੜੀ ਜ਼ਿੰਮੇਵਾਰੀ ਵਧੀ ਹੈ ਇਹਨਾਂ ਦੀ, ਉਹਦੇ ਵਾਸਤੇ ਗੁਰੂ ਸਾਹਿਬ ਜੀ ਇਹਨਾਂ ਦੇ ਸਿਰ 'ਤੇ ਆਪਣਾ ਦੇਹ ਭਰਿਆ ਹੱਥ ਰੱਖਣ। ਉਸ ਭਾਈ ਭਤੀਜੇ ਰੋਵੇ, ਜਿਹੜੀ ਗੁਰਬਾਣੀ ਦਾ ਉਸ ਭਾਈ ਭਤੀਜੇ ਰੋਵੇ ਪ੍ਰੀਤਮ ਬਖ ਪਿਆਰੇ, ਭਤੀਜਾ ਸਰਦਾਰ ਕੇਵਲ ਸਿੰਘ ਜੀ ਅਤੇ ਕੇਵਲ ਸਿੰਘ ਜੀ ਸਰਪੰਚ ਅਤੇ ਸਰਦਾਰ ਗੁਰਕਰਨ ਸਿੰਘ ਜੀ, ਮਨ ਭਰਿਆ ਸੀ ਕੇਵਲ ਸਿੰਘ ਦਾ, ਕਹਿੰਦੇ ਚਲੇ ਗਏ ਨੇ ਸਾਡੇ ਚਾਚਾ ਜੀ ਕਮਰਜੀਤ ਸਿੰਘ ਜੀ, ਅਤੇ ਤੁਸੀਂ ਭਾਈ ਸਾਹਿਬ ਜੀ ਘਰੋਂ ਹੱਥ ਗੁਰਬਾਣੀ ਦਾ ਕੀਰਤਨ ਕਰਨਾ ਅੰਦਰੋਂ ਦਿਲ ਦੀਆਂ ਡੂੰਘਿਆਈਆਂ ਦੇ ਵਿੱਚ। ਮੈਂ ਬੇਨਤੀ ਕਰਾਂ ਸਾਧ ਸੰਗਤ ਜੀ, ਕਿੱਦਾਂ ਬਜ਼ੁਰਗਾਂ ਨੇ ਬਹੁਤ ਡਿਸਟਰਬ ਕੀਤਾ ਸਾਨੂੰ, ਕੀਰਤਨ ਕਰਦਿਆਂ ਇੱਧਰ ਮੁੱਖ ਰੱਖੋ, ਗੱਲਾਂ ਨਾ ਨਹੀਂ ਕਰਨੀਆਂ ਚਾਹੀਦੀਆਂ। ਅੱਜ ਤੁਸੀਂ ਕਰ ਲਿਆ ਇਹ ਤੁਹਾਨੂੰ ਮਾਫੀ ਹੈ, ਆਉਣ ਵਾਲੇ ਸਮੇਂ ਦੇ ਵਿੱਚ ਇੱਧਰ ਨੂੰ ਮੁੱਖ ਕਰਕੇ ਬੈਠੋ, ਅਤੇ ਜੇ ਤੁਸੀਂ ਗੁਰਬਾਣੀ ਦਾ ਕੀਰਤਨ ਹੁੰਦਿਆਂ ਗੱਲਾਂ ਕਰਦੇ ਜੇ ਤਾਂ ਅਸੀਂ ਦਿਲ ਦੀ ਡੂੰਘਿਆਈ ਤੋਂ ਕੀਰਤਨ ਨਹੀਂ ਕਰ ਸਕਦੇ। ਇਹ ਜਿਹੜਾ ਗੁਰਬਾਣੀ ਦਾ ਕੀਰਤਨ ਹੈ ਨਾ, ਇਹ ਪ੍ਰਾਣੀ ਦੀ ਆਤਮਾ ਦੇ ਵਾਸਤੇ ਹੁੰਦਾ ਹੈ। ਜੇ ਇਹਦੇ ਵਿੱਚ ਅਸੀਂ ਸਾਖੀਆਂ ਸੁਣਾ ਕੇ ਚਲੇ ਜਾਈਏ ਨਾ, ਅਤੇ ਪਰ ਗੁਰੂ ਸਾਹਿਬ ਜੀ ਹੋਰਾਂ ਨੇ ਕਿਹਾ ਵੀ ਨਿਰੋਲ ਕੀਰਤਨ ਕਰੋ ਪ੍ਰਾਣੀ ਦੇ ਜਾਣ ਤੋਂ ਉਪਰੰਤ, ਕੋਈ ਸਾਖੀ ਨਹੀਂ, ਕੋਈ ਵਿਆਖਿਆ ਨਹੀਂ, ਨਾ ਇੱਧਰ ਦੀ ਨਾ ਉੱਧਰ ਦੀ, ਕੋਈ ਮੰਨੇ ਦੀ ਕੋਈ ਮੰਨੇ ਦੀ, ਕੋਈ ਪਹਾੜਾਂ ਵਾਲੇ ਰੰਨੇ ਦੀ, ਕੋਈ ਢੋਲ ਢਮਾਕਾ। ਸਤਿ ਨਾਮ ਮੇਰਾ ਪਤਾ, ਸਤਿ ਨਾਮ ਮੇਰਾ ਦਿਲ ਖਾਸਾ ਪਾਇਆ।
ਸ੍ਰੀ ਭਗਵਤੀ ਜੀ ਸਹਾਰੇ ਦੁਆਰ ਸ੍ਰੀ ਭਗਵਤੀ ਜੀ ਕੀ ਪਾਤਸ਼ਾਹ ਜਸਵੇ ਪ੍ਰੇਥਾ ਭਗਵਤੀ ਸਮਰਕਾਇਣ ਗੁਰੂ ਨਾਨਕ ਲੈ ਕੇ ਆਏ ਤੇ ਅੰਦਰ ਗੁਰਤੇ ਅਮਰਦਾਸ ਰਾਮਦਾਸਾ ਜੀ ਸਹਾਏ ਅਰਜੁਨ ਹਰਿ ਗੋਬਿੰਦ ਨਾਮ ਸਿਮਰ ਸ੍ਰੀ ਹਰਿ ਰਾਏ ਸ੍ਰੀ ਹਰਿ ਕ੍ਰਿਸ਼ਨ ਤੇ ਆਈ ਗਏ ਜਿਸ ਜਿੱਤੇ ਸਭ ਦੁੱਖ ਜਾਏ ਤੇਗ ਬਹਾਦਰ ਸਿਮਰਿਆ ਕਰਨਾਉ ਜਿਹਦੇ ਆਵੈ ਧਾਰੇ ਸਭ ਥਾਈ ਹੋਏ ਸਹਾਰੇ ਦਸਵੇਂ ਪਾਤਸ਼ਾਹ ਸ੍ਰੀ ਗੁਰੂ ਸਹਾਏ ਕੌਰ ਜੀ ਜੀ ਕੇ ਬੋਲ ਪਾਦੇ ਬੋਲੋ ਜੀ ਵਾਹਿਗੁਰੂ ਸਿੱਖਾਂ ਨੂੰ ਸਿੱਖੀ ਦਾਮ ਕੇਸ ਰਾਮ ਰਹਿਤ ਰਾਮ ਪ੍ਰਵੇਕ ਦਾਮ ਆਦਰ ਦੇਵਤ ਜਾਮ
ਸਾਡੇ ਮਾਨਯੋਗ ਸੁਰਜੀਤ ਕੁਮਾਰ
ਬਹੁਤ ਸਾਰੇ ਲੀਡਰ ਸਾਹਿਬਾਨ ਇੱਥੇ ਆਏ ਨੇ, ਉਹਨਾਂ ਸਭ ਦਾ ਪਰਿਵਾਰ ਵੱਲੋਂ ਧੰਨਵਾਦ। ਅਕਾਲੀ ਦਲ ਵੱਲੋਂ ਬਹੁਤ ਸਾਰੇ ਨੇਤਾ ਉਹ ਵੀ ਇੱਥੇ ਪਹੁੰਚੇ ਨੇ, ਅਕਾਲੀ ਦਲ ਵੱਲੋਂ ਜੋ ਪ੍ਰਮੁੱਖ ਵੀ ਆਏ ਨੇ, ਅਸੀਂ ਸਮੁੱਚੇ ਤੌਰ 'ਤੇ ਮੇਰੇ ਪਰਿਵਾਰ ਵੱਲੋਂ ਸਾਰੇ ਸਮੁੱਚੀ ਅਕਾਲੀ ਦਲ ਲੀਡਰਸ਼ਿਪ ਦਾ ਵੀ ਬਹੁਤ ਧੰਨਵਾਦ ਕਰਦੇ ਹਾਂ। ਇਸੇ ਤਰ੍ਹਾਂ ਕੁਛ ਆਏ ਨੇ ਭਾਗ ਸਿੰਘ ਖਾਲਸਾ ਕਾਲਜ ਕਲਾ ਟਿਕਾ ਬੀਬੀ ਹਰਬੰਸ ਕੌਰ ਜੀ ਹੈ, ਔਰ ਸਾਰੇ ਟਰੱਸਟ ਮੈਂਬਰ ਵੀ ਇੱਥੇ ਪਹੁੰਚੇ ਨੇ, ਉਹਨਾਂ ਵੱਲੋਂ ਅਸੀਂ ਪਰਿਵਾਰ ਵੱਲੋਂ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ ਜੋ ਪ੍ਰਸਤਾਵ ਉਹਨਾਂ ਵੱਲੋਂ ਆਇਆ। ਇਸੇ ਤਰ੍ਹਾਂ ਐਸ ਜੀ ਪੀ ਸੀ ਮੈਂਬਰ ਸਰਦਾਰ ਕੌਰ ਸਿੰਘ ਪਾਵਾਲਾ, ਪ੍ਰਿੰਸੀਪਲ ਪ੍ਰਤਾਪ, ਮੈਂਬਰ ਪਾਰਲੀਮੈਂਟ ਸਰਦਾਰ ਸ਼ੇਰ ਸਿੰਘ ਭਾਇਆ, ਖੁਦ ਆ ਕੇ ਸ਼ੋਕ ਮਤਾ ਦੇ ਕੇ ਗਏ, ਸਰਦਾਰ ਜਗਤਾਰ ਸਿੰਘ ਜੀ ਕਾਂਗਰਸ ਮਿਨਿਸਟਰ ਰਾਜਸਥਾਨ ਸਰਕਾਰ, ਉਹਨਾਂ ਵੱਲੋਂ ਵੀ ਸ਼ੋਕ ਪ੍ਰਸਤਾਵ। ਮੈਡਮ ਰਜਿੰਦਰ ਰਾਜਪੁਰਾ ਖੁਦ ਹਾਜ਼ਰ ਹੋਏ ਨੇ, ਉਹਨਾਂ ਵੱਲੋਂ ਸ਼ੋਕ ਪ੍ਰਸਤਾਵ। ਸਰਸਵਤੀ ਕਾਲਜ ਫਾਰਮੇਸੀ ਕਲਾ ਟਿਕਾ, ਉਹਨਾਂ ਵੱਲੋਂ ਵੀ ਸ਼ੋਕ ਪ੍ਰਸਤਾਵ। ਅਮਰਿੰਦਰ ਸਿੰਘ ਰਾਜਾ ਵੱਲੋਂ ਐਮ ਐਲ ਏ ਗਿੱਦੜਬਾਹਾ, ਉਹਨਾਂ ਵੱਲੋਂ ਵੀ ਸ਼ੋਕ ਪ੍ਰਸਤਾਵ ਹੈ। ਹਰਚਰਨ ਸਿੰਘ ਇਬਰਾਹ ਜਨਰਲ ਸੈਕਟਰੀ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ, ਸਰਦਾਰ ਹਰਬੰਸ ਸਿੰਘ ਜੀ ਗਰੀਬ ਮੈਂਬਰ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ, ਉਹਨਾਂ ਵੱਲੋਂ ਸ਼ੋਕ ਪ੍ਰਸਤਾਵ। ਲਾਇਨਸ ਕਲੱਬ ਸ਼੍ਰੀ ਮੁਕਤਸਰ ਸਾਹਿਬ ਸ਼ੋਕ ਪ੍ਰਸਤਾਵ, ਸਾਰੀ ਐਸੋਸੀਏਸ਼ਨ ਆ ਉਹ ਵੱਲੋਂ ਵੀ ਸ਼ੋਕ ਪ੍ਰਸਤਾਵ। ਇਹ ਸਾਰੇ ਜਿਹਨਾਂ ਸੰਸਥਾਵਾਂ ਨੇ ਹੇਅਰ ਪਰਿਵਾਰ ਨਾਲ ਹਮਦਰਦੀ ਪ੍ਰਗਟ ਕਰਦਿਆਂ ਹੋਇਆਂ, ਕਮਲਜੀਤ ਸਿੰਘ ਜੀ ਹੇਅਰ ਦੇ ਅਫਸੋਸ ਵਿੱਚ ਸ਼ੋਕ ਪ੍ਰਸਤਾਵ ਭੇਜੇ ਨੇ। ਹੇਅਰ ਪਰਿਵਾਰ ਵੱਲੋਂ ਸਾਰੇ ਆਏ ਹੋਏ ਸ਼ੋਕ ਪ੍ਰਸਤਾਵ ਭੇਜਣ ਵਾਲੇ ਸੰਸਥਾਵਾਂ ਦਾ ਬਹੁਤ ਧੰਨਵਾਦ। ਮੈਂ ਅਪੀਲ ਵਿੱਚ ਸਾਰੇ ਪਰਿਵਾਰਕ ਮੈਂਬਰ, ਸਤਵਿੰਦਰ ਹੇਅਰ ਪਤਨੀ, ਮਨਿੰਦਰ ਕੌਰ ਹੇਅਰ ਅਤੇ ਹਰਕੀਰਤ ਸਿੰਘ ਹੇਅਰ ਯੂ ਐੱਸ ਏ, ਜੋ ਬੇਟਾ ਉੱਥੇ ਯੂ ਐੱਸ ਏ ਸੈਟਲ ਨੇ, ਅਤੇ ਆਪ ਵੀ ਕਮਲਜੀਤ ਸਿੰਘ ਜੀ ਹੈ ਯੂ ਐੱਸ ਏ ਦੇ ਇੱਥੇ, ਥੋੜ੍ਹੇ ਦਿਨ ਹੀ ਪਹਿਲਾਂ ਇੱਥੇ ਆਏ ਸਨ, ਔਰ ਬਹੁਤ ਲੋਕਾਂ ਨੂੰ ਮਿਲ ਵੀ ਨਹੀਂ ਸਕੇ, ਥੋੜ੍ਹੇ ਲੋਕਾਂ ਨੂੰ ਮਿਲ ਕੇ ਅਚਾਨਕ ਆਪਾਂ ਚਲਾਉਣਾ ਕਰ ਗਏ ਨੇ। ਹਰਪ੍ਰੀਤ ਕੌਰ, ਤਰਨਜੀਤ ਸਿੰਘ ਸੰਧੂ, ਤੀਜ ਬਾਈ ਕੇਵਲ ਸਿੰਘ ਹੇਅਰ, ਖਤੀਜਾ ਹਰਲੇਖ ਸਿੰਘ ਹੇਅਰ, ਰਸ਼ਦ ਸਿੰਘ ਹੇਅਰ, ਰਾਜਿੰਦਰ ਸਿੰਘ ਹੇਅਰ, ਗੁਰਬੀਰ ਸਿੰਘ ਹੇਅਰ, ਬਲਕਰਮ ਸਿੰਘ ਹੇਅਰ, ਖਤੀਜੇ, ਇਹ ਸਾਰੇ ਸਮੁੱਚੇ ਪਰਿਵਾਰ ਵੱਲੋਂ ਆਈ ਹੋਈ ਸਾਰੀ ਸੰਗਤ ਦਾ ਤਹਿ ਦਿਲੋਂ ਬਹੁਤ ਧੰਨਵਾਦ, ਜਿਨ੍ਹਾਂ ਨੇ ਆਪਣਾ ਕੀਮਤੀ ਵਕਤ ਕਰਕੇ ਪਰਿਵਾਰ ਨਾਲ ਦੁੱਖ ਸਾਂਝਾ ਕੀਤਾ। ਮੈਂ ਹੁਣ ਅਪੀਲ ਦੇ ਵਿੱਚ ਬੇਨਤੀ ਕਰਾਂਗਾ, ਗੁਰੂ ਦੀ ਦੇਵ ਵਰਤੇਗੀ, ਉਸ ਤੋਂ ਬਾਅਦ ਗੁਰੂ ਘਰ ਲੰਗਰ ਕੀਤਾ ਹੈ, ਚਾਹ ਦਾ ਲੰਗਰ ਕਿਹਾ ਹੈ। ਸਾਰੀਆਂ ਆਈਆਂ ਹੋਈਆਂ ਸੰਗਤਾਂ ਨੂੰ ਇੱਥੇ ਬੇਨਤੀ ਹੈ ਕਿ ਜਿਨ੍ਹਾਂ ਨੇ ਚਾਹ ਪਾਣੀ ਦਾ ਲੰਗਰ ਨਹੀਂ ਛੱਡਿਆ ਉਹ ਜ਼ਰੂਰ ਲੰਗਰ ਛੱਡ ਕੇ ਜਾਣ। ਇੱਕ ਵਾਰ ਫਿਰ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ।
ਆਪਾਂ ਅਰਦਾਸ ਬੇਨਤੀ ਕਰਨ ਦੇ ਵਾਸਤੇ ਇਕੱਤਰ ਹੋ ਰਹੇ ਹਾਂ। ਇੱਥੇ ਗੁਰਬਾਣੀ ਦੇ ਕੀਰਤਨ ਦੇ ਰਾਹੀਂ ਗੁਰੂ ਸਾਹਿਬ ਦੇ ਗੁਰਾਂ ਦੇ ਨਾਲ ਗੁਰ ਪੂਰ ਕਰਨੀ, ਅਸੀਂ ਗੁਰਬਾਣੀ ਦਾ ਕੀਰਤਨ ਕਰਨਾ ਹੈ। ਤੁਸੀਂ ਨਾਲ ਸਾਰੀ ਸੰਗਤ ਨੇ ਇੱਕ ਮਨ ਹੋ ਕੇ ਗੁਰਬਾਣੀ ਦਾ ਕੀਰਤਨ ਸਰਵਣ ਕਰਨਾ ਹੈ। ਅਤੇ ਇਹਨੂੰ ਕਹਿੰਦੇ ਨੇ ਬੇਨਤੀ ਹੈ ਵੀ ਇੱਕ ਮਨ ਹੋ ਕੇ ਗੁਰੂ ਸਾਹਿਬ ਜੀ ਗੁਰਾਂ ਦੇ ਪਾਵਨ ਪਵਿੱਤਰ ਚਰਨਾਂ ਵਿੱਚ ਜਿੱਥੇ ਆਪਾਂ ਅਰਦਾਸ ਬੇਨਤੀ ਕਰਨੀ ਹੈ, ਇੱਕ ਮਨ ਹੋ ਕੇ ਗੁਰਬਾਣੀ ਦਾ ਕੀਰਤਨ ਸਰਵਣ ਵੀ ਕਰਨਾ ਹੈ। ਅਤੇ ਆਓ ਇਸ ਸ਼ਬਦ ਤੋਂ ਉਪਰੰਤ ਕੀਰਤਨ ਹੋ ਜਾਏ। ਅਤੇ ਇਸ ਗੁਰਬਾਣੀ ਦੇ ਵਿੱਚ ਇੰਨੀ ਤਾਕਤ ਹੈ ਕਿ ਵਿਛੜੀ ਹੋਈ ਰੂਹ ਨੂੰ, ਪ੍ਰਾਣੀ ਦੀ ਆਤਮਾ ਨੂੰ ਇਹ ਗੁਰਬਾਣੀ ਪਰਮੇਸ਼ਰ ਦੇ ਚਰਨਾਂ ਦੇ ਵਿੱਚ ਲੈ ਕੇ ਜਾਣ ਦੇ ਲਈ ਸਹਾਇਤਾ ਕਰਦੀ ਹੈ। ਅਗੋ ਸਬਰ ਆਇਆ ਇਸ ਸ਼ਬਦ ਤੋਂ ਸ਼ੁਰੂਆਤ ਕਰੀਏ। ਆਓ ਜਿੰਨਾ ਵੀ ਸਮਾਂ ਬਖਸ਼ਿਸ਼ ਹੋਇਆ ਹੈ ਇਹਨੂੰ ਸਮਝਣ ਕਰੀਏ। Thank you.
Thank you.
जीवन पथवी पर जन्म ਰਾਮ ਦੁੱਖ ਦੁੱਖ
ਨਾ ਸਕੇ ਹੋ ਮੇਰਾ ਇਹੋ ਇਹੋ ਵੇਨਾ ਮੇਰਾ।
ਨਾਗ ਨਿਵਾਸਾਂ ਦੀ ਰਹਿਣ ਸੂਰ ਸੁਰਾਹੀ ਅਣਗਿਤ ਪਿਆਦਾ ਦੇਵ ਕਸਾਨੀਆਂ ਦਾ ਸਹਿਣਾ ਯਾਰੜੀ ਦਾ ਸਾਨੂੰ ਸਫ਼ਰ ਯਾਰੜੀ ਦਾ ਸਾਨੂੰ ਸਤਰ ਗਿਆ ਇਸ ਤਰ੍ਹਾਂ ਦੀ ਘੜੀ ਦੇ ਵਿੱਚੋਂ ਪਰਿਵਾਰ ਗੁਜ਼ਰ ਗਿਆ। ਸਰਦਾਰ ਕਮਲਜੀਤ ਸਿੰਘ ਜੀ ਦੇ ਸੱਜਣ ਮੇਰੇ ਜੰਗਲੇ ਜਾਏ ਸੁੱਤੇ ਜੀ ਆਣ ਮੰਗੀ ਬੰਨਿਆ ਟੂਣੀ ਰੋਵਾਂ ਝੀਲੀ ਬਾਣ ਰੰਗਦਾਰ ਸੱਜਣ ਮਨਮੋਹਣੀ ਮੂਰਤ ਅਤੇ ਸ਼ੇਰ ਦਿਲ ਚਲੀ ਗਈ ਹੈ ਨੇਕ ਨੂੰ ਸਾਡੇ ਕੋਲ ਸਰਦਾਰ ਕਮਲਜੀਤ ਸਿੰਘ ਜੀ ਦੇ ਇਸ ਸੰਸਾਰ 'ਤੇ ਜੋ ਵੀ ਆਇਆ ਉਸਨੇ ਭਾਈ ਇੱਕ ਨਾ ਇੱਕ ਦਿਨ ਇਸ ਸੰਸਾਰ ਤੋਂ ਸਦਾ ਲਈ ਚਲੇ ਜਾਣਾ। ਦਸਮ ਪਾਤਸ਼ਾਹ ਵੀ ਕਦਮ ਕਰਦੇ ਨੇ ਕਹਿੰਦੇ ਨੇ ਜਲ ਕਾਹਾਂ ਥਲ ਕਾਹਾਂ ਗਗਨ ਕੇ ਗਾਉਣ ਕਾਹਾਂ ਕਾਲ ਕੇ ਬਣਾਏ ਸਦਰ ਕਾਲ ਹੀ ਜਬਾਏ ਲਿਖੇ ਜੰਤਰ ਜੇਤੇ ਪੜੇ ਮੰਤਰ ਕੋਟਨ ਬਚੇਗਾ ਨਾ ਕੋਈ ਕਰੇ ਕਾਲ ਚੁਕਣ ਮੌਤ ਤੋਂ ਬਚਣ ਦੇ ਵਾਸਤੇ ਜਿੰਨੇ ਮਰਜ਼ੀ ਕੋਈ ਜੰਤਰ ਲਗਾ ਕੇ ਗਲਾਂ ਦੇ ਵਿੱਚ ਦਵਾਈ ਕਰੇ ਮੌਤ ਤੋਂ ਬਚਣ ਦੇ ਵਾਸਤੇ ਭਾਵੇਂ ਕੋਈ ਕਰੋੜਾਂ ਮੰਤਰ ਪੜ੍ਹ ਲਵੇ ਪਰ ਇਸ ਸੰਸਾਰ 'ਤੇ ਜੋ ਵੀ ਤਨ ਧਾਰ ਕੇ ਆਇਆ ਹੈ ਕਾਲ ਨੇ ਇੱਕ ਨਾ ਇੱਕ ਦਿਨ ਮੌਤ ਉੱਤੇ ਚੋਟ ਕਰਨੀ ਹੈ ਉਸ ਚੋਟ ਤੋਂ ਕੋਈ ਵੀ ਛੋੜਾ ਸਭਨਾ ਮੌਤ ਦੀ ਹਰੇਕ ਇਨਸਾਨ 'ਤੇ ਆਉਣੀ ਹੈ ਅਤੇ ਜ਼ਿੰਦਗੀ ਦੇ ਵਿੱਚ ਇਹਨਾਂ ਵਿਛੋੜਿਆਂ ਦਾ ਵੀ ਸਾਨੂੰ ਸਾਹਮਣਾ ਕਰਨਾ ਪਏਗਾ। ਜਿਸ ਤਰ੍ਹਾਂ ਸਰਦਾਰ ਕਮਲਜੀਤ ਸਿੰਘ ਜੀ ਬੜੀ ਬੜਾ ਵਧੀਆ ਉਹਨਾਂ ਨੇ ਆਪਣਾ ਜੀਵਨ ਗੁਜ਼ਾਰਿਆ ਬੜੇ ਸੁੱਖ ਦੇਖੇ ਉਹਨਾਂ ਨੇ ਜ਼ਿੰਦਗੀ ਦੇ ਵਿੱਚ ਪਰ ਦੁੱਖਾਂ ਦਾ ਵੀ ਉਹਨਾਂ ਨੇ ਸਾਹਮਣਾ ਕੀਤਾ ਪਰ ਫਿਰ ਵੀ ਮੈਂ ਸਮਝਾਂ ਵੀ ਬੜੇ ਅਡੋਲ ਰਹੇ ਕਿ ਜੇ ਮੌਤ ਆਈ ਹੈ ਤਾਂ ਕਿਹੜੇ ਘੋੜ ਸਵਾਰ ਗਏ ਇਸ ਤਰ੍ਹਾਂ ਦੀ ਮੌਤ ਹੈ ਜਿਹੜੀ ਕਿ ਬਹੁਤ ਘੱਟ ਹੁੰਦੀ ਅਤੇ ਨਹੀਂ ਤਾਂ ਮੈਂ ਦੇਖਿਆ ਲੋਕ ਅਰਦਾਸਾਂ ਕਰਾਉਂਦੇ ਨੇ ਭਾਈ ਸਾਹਿਬ ਜੀ ਉਹਨਾਂ ਨੂੰ ਸੱਦ ਕੇ ਭਾਈ ਸਾਹਿਬ ਜੀ ਪਾਠ ਕਰੋ ਗੁਰਬਾਣੀ ਦਾ ਅਤੇ ਸਾਡੇ ਵੱਟ ਵਧੇਰੇ ਦੀ ਜਾਨ ਨਿਕਲੀ ਸੌਖੀ ਕਿਆ ਜਾਣਾ ਕਿ ਮਰਾਂਗੇ ਪੈਸਾ ਮਰਨਾ ਹੋਵੇ ਕਿਆ ਜਾਣਾ ਕਿ ਮਰਾਂਗੇ ਪੈਸਾ ਮਰਨਾ ਹੋਵੇ ਸਾਨੂੰ ਕੋਈ ਪਤਾ ਨਹੀਂ ਮੌਤ ਨੇ ਕਦੋਂ ਆਉਣਾ ਕਿੱਥੇ ਆਉਣਾ ਅਤੇ ਕਿਹੜੇ ਤਰੀਕੇ ਨਾਲ ਆਉਣਾ ਅੱਗੇ ਇਸੇ ਦੁੱਖ ਦੇ ਵਿੱਚ ਗੁਰੂ ਸਾਹਿਬ ਜੀ ਕਹਿੰਦੇ ਜੇਕਰ ਸਾਹਿਬ ਮਨਾਉਣਾ ਵਿਸਰ ਹੈ ਤਾਂ ਸਹਿਲਾ ਮਰਨਾ ਹੋਵੇ ਜਿਹੜਾ ਭਾਈ ਉਸ ਪਰਮੇਸ਼ਰ ਨੂੰ ਯਾਦ ਰੱਖਦਾ ਉਹਦਾ ਜਿਹੜਾ ਮਰਨ ਦਾ ਢੰਗ ਹੈ
ਜੇਕਰ ਸਾਹਿਬ ਮਰਨਾ ਵਿਸਰੇ ਤਾਂ ਸਹਿਦਾ ਮਰਨਾ ਹੋਵੇ। ਵੀਰ ਸਾਹਿਬ ਜੀ ਕਹਿੰਦੇ ਨੇ ਜਿੰਦ ਦੇ ਹਰ ਹੈ ਧਨ ਵਰੀ ਸਾਹੇ ਲਏ ਲਿਖਾਏ ਮਲਕ ਜੇ ਕੰਨੀ ਸੁਣੀ ਦਾ ਮੋਹ ਦਿਖਾਲੇ ਆਏ ਜਿੰਦ ਨੇ ਮਾਣੀ ਕੱਢੀ ਹੈ ਹੱਡਾਂ ਨੂੰ ਖੜਕਾਏ। ਕਹਿੰਦੇ ਨੇ ਉਦੋਂ ਹੱਡਾਂ ਦੇ ਤਰਾਕੇ ਨਿਕਲਦੇ ਨੇ ਜਦੋਂ ਇਹ ਬਿਮਾਰੀ ਜਿੰਦ ਸਾਡੀ ਨਿਕਲਦੀ ਜਿਹੜਾ ਮਨ ਨੂੰ ਬੰਦਾ ਨਾ ਉਹਦੇ ਵਾਸਤੇ ਇਹ ਸਾਰੀਆਂ ਗੱਲਾਂ ਨੇ ਜਿਹੜਾ ਗੁਰਮੁਖ ਬੰਦਾ ਉਹਦੇ ਵਾਸਤੇ ਤਾਂ ਗੁਰਬਾਣੀ ਨੇ ਫੈਸਲਾ ਕਰ ਦਿੱਤਾ। ਕਹਿੰਦੇ ਨੇ ਗੁਰਮੁਖ ਆਵੇ ਜਾਏ ਨਿਸ਼ਾਨੂ ਜਦੋਂ ਮਰਜ਼ੀ ਗੁਰਮੁਖ ਆ ਸਕਦਾ ਜਦੋਂ ਮਰਜ਼ੀ ਜਾ ਸਕਦਾ ਇਹ ਚੌਥੇ ਪਾਤ ਦੀਆਂ ਗੱਲਾਂ ਨੇ। ਜੇਕਰ ਦੁਨਿਆਵੀ ਜ਼ਿੰਦਗੀ ਦੇ ਵਿੱਚ ਦੇਖੀਏ ਤਾਂ ਇੰਨਾ ਕੁ ਦਿਲ ਹਰ ਰੋਜ਼ ਨਾ ਫਿਰ ਪਰੇਸ਼ਾਨੀ ਮਾਹੀ ਹਮ ਆਦਮੀ ਹਾਂ ਇੱਕ ਦਮੀ ਮੋਹਰਤ ਮੋਹਤ ਨਾ ਜਾਣਾ ਨਾਨਕ ਬਿਨ ਮੈਂ ਕਿਸੇ ਸਰੀਰੋ ਜਾ ਕੇ ਜੀ ਪ੍ਰਾਣਾ ਅੰਧੇ ਜੀਵਨਾ ਵਿਚਾਰ ਦੇਖ ਕੀਤੇ ਕੇ ਦਿਨਾ ਅੰਧੇ ਜੀਵਨਾ ਵਿਚਾਰ ਦੇਖ ਕੀਤੇ ਕੇ ਦਿਨਾ। ਕਿੰਨੇ ਕੁ ਦਿਨ ਨੇ ਆਪਣੇ ਕੋਲ ਗੁਰੂ ਸਾਹਿਬ ਜੀ ਕਹਿੰਦੇ ਨੇ ਵੀ ਜੇ ਸਵਾਸ ਆ ਗਿਆ ਤੇ ਅਸੀਂ ਆਦਮੀਆਂ ਤੇ ਨਹੀਂ ਫਿਰ ਜੈਸੇ ਜਲ ਤੇ ਬੁੱਧ ਬੁਧਾ ਉਪਜੈ ਬਿਨ ਸਹਿ ਨੀਤ ਇਸ ਤਰ੍ਹਾਂ ਦੀ ਸਾਡੀ ਜ਼ਿੰਦਗੀ ਹੈ ਪਾਣੀ ਦੇ ਬੁਲਬਲੇ ਦੀ ਤਰ੍ਹਾਂ। ਇਸ ਕਰਕੇ ਗੁਰਮੁਖ ਪਿਆਰਿਓ ਸਾਡਾ ਜਿਹੜਾ ਮੁੱਢਲਾ ਫਰਜ਼ ਹੈ ਜਿਸ ਤਰ੍ਹਾਂ ਕਮਲਜੀਤ ਸਿੰਘ ਜੀ ਆਪਣੀ ਵਧੀਆ ਜ਼ਿੰਦਗੀ ਗੁਜ਼ਾਰ ਕੇ ਗਏ ਨੇ ਉਸੇ ਤਰ੍ਹਾਂ ਸਾਨੂੰ ਵੀ ਇਹਨਾਂ ਦੇ ਜੀਵਨ ਤੋਂ ਸਿੱਖਿਆ ਲੈਣੀ ਬਣ ਚੜ੍ਹੇ ਘੋੜ ਸਵਾਰ ਜਾਣ ਦੇ ਵਾਸਤੇ ਤਾਂ ਫਿਰ ਉਹਦੀ ਬੰਦਗੀ ਸਾਨੂੰ ਕਰਨੀ ਪਏਗੀ। ਮੌਤ ਇੱਕ ਅਟਲ ਸੱਚਾਈ ਹੈ। 67 ਸਾਲ ਦੀ ਅਵਸਥਾ ਮਿਲੀ ਉਹ ਗੁਰਬਾਣੀ ਦੀਆਂ ਤੁਕਾਂ ਇਹਨਾਂ ਦੇ ਜੀਵਨ ਤੇ ਢੁੱਕਦੀਆਂ ਨੇ। ਜਿੰਨ ਕੇ ਬੰਨ ਕੇ ਘੜੀ ਨਾ ਆਇਆ ਇਹਨੇ ਕਿਉਂ ਰਹਿਣ ਕੇ ਹਾਨੀ ਜਿਹਦਾ ਪਤੀ ਪਰਮੇਸ਼ਰ ਘੜੇ ਨਾ ਆਵੇ ਮੁੜ ਕੇ। ਅਤੇ ਗੁਰੂ ਸਾਹਿਬ ਜੀ ਕਹਿੰਦੇ ਨੇ ਜਿਹੜੀਆਂ ਉਹਦੀਆਂ ਵਿਛੋੜੇ ਰੂਪੀ ਰਾਤਰੀਆਂ ਨੇ ਉਹ ਤਾਂ ਕਿਸ ਤਰ੍ਹਾਂ ਬਤੀਤ ਹੁੰਦੀਆਂ ਨੇ ਉਹ ਜਿਸ ਤਾਂ ਲਾ ਕੇ ਸੋਈ ਜਾਣੇ ਤੂੰ ਕੌਣ ਜਾਣੇ ਪੀਰ ਪਰਾਈ ਇੱਕ ਘੜੀ ਨਾ ਮਿਲਦੇ ਤਾਂ ਕਾਲ ਜ਼ਰੂਰ ਹੁੰਦਾ ਯਾਰੇ ਦਾ ਸਾਨੂੰ ਸੱਤਰ ਚੰਗਾ ਇੱਥੇ ਇਹ ਗੱਲਾਂ ਕਹਿਣੀਆਂ ਬਣਦੀਆਂ ਨੇ ਗੁਰੂ ਦੀ ਹਜ਼ੂਰੀ ਦੇ ਵਿੱਚ ਪਰ ਪੁਆਰ ਦੀ ਪਤਨੀ ਕਹਿੰਦੀ ਹੈ ਜਦੋਂ ਵਿਛੋੜੇ ਦੇ ਸਾਡੇ ਅੰਸ ਨਿਕਲਦੇ ਨੇ ਨਾ ਸੱਚੇ ਅੰਸ ਉਹ ਤਾਂ ਫਿਰ ਇੱਧਰ ਆਉਣ ਦੀ ਬਜਾਏ ਮੱਥਾ ਚੁੰਮ ਕੇ ਜਾਂਦੇ ਨੇ ਮੱਥਾ ਚੁੰਮਿਆ ਜਾਂਦਾ ਅੰਸ ਚੁੰਮ ਕੇ ਜਾਂਦੇ ਨੇ ਮੱਥੇ ਇਸ ਤਰ੍ਹਾਂ ਦੀ ਅਵਸਥਾ ਜਿਹੜੀ ਵਿਛੋੜੇ ਦੀ ਦੁੱਖ ਵਿਛੋਦਾ ਇੱਕ ਦੁੱਖ ਦੁੱਖ ਸਭ ਤੋਂ ਵੱਡਾ ਦੁੱਖ ਹੈ ਜ਼ਿੰਦਗੀ ਦੇ ਵਿੱਚ ਉਹ ਹੈ ਵਿਛੋੜੇ ਦਾ ਦੁੱਖ। ਗੁਰੂ ਸਾਹਿਬ ਜੀ ਕਿਰਪਾ ਕਰਨ ਕਿ ਸਤਿੰਦਰ ਕੌਰ ਜੀ ਦੇ ਸਿਰ 'ਤੇ ਆਪਣਾ ਮਿਹਰ ਭਰਿਆ ਹੱਥ ਰੱਖਣ ਇਹਨਾਂ ਦਾ ਹੋਣਹਾਰ ਸਪੁੱਤਰ ਸਰਦਾਰ ਹਰਕੀਰ ਸਿੰਘ ਅਤੇ ਨੂੰਹ ਰਾਣੀ ਜੀ ਦਾ ਮਨਿੰਦਰ ਕੌਰ ਗੁਰੂ ਸਾਹਿਬ ਜੀ ਇਹਨਾਂ ਦੇ ਸਿਰ 'ਤੇ ਵੀ ਆਪਣਾ ਮਿਹਰ ਭਰਿਆ ਹੱਥ ਰੱਖਣ ਜਿਉਂ ਬਾਲਕ ਪਿਤਾ ਨੂੰ ਉੱਪਰ ਕਰੇ ਉਹ ਮਾਣ ਗੁਰਬਾਣੀ ਦਾ ਕਥਨ ਬਾਲਕ ਨੂੰ ਅਤੇ ਬੱਚੀ ਨੂੰ ਆਪਣੇ ਪਿਤਾ 'ਤੇ ਬੜਾ ਮਾਣ ਹੁੰਦਾ ਧੀ ਰਾਣੀ ਦੇ ਜਦੋਂ ਪਿਤਾ ਦਾ ਸਾਇਆ ਸਿਰ ਤੋਂ ਉੱਟ ਜਾਏ ਤਾਂ ਫਿਰ ਉਹ ਜਿਹੜਾ ਮਾਣ ਹੈ ਨਾ ਪੁੱਤਰਾਂ ਨੂੰ ਨਾ ਧੀਆਂ ਨੂੰ ਉਹ ਨਹੀਂ ਹਾਸਲ ਹੋ ਸਕਦਾ। ਸਰਦਾਰ ਹਰਕੀਰ ਸਿੰਘ ਜੀ ਅਤੇ ਸਰਦਾਰ ਕਮਲਜੀਤ ਸਿੰਘ ਜੀ ਹੋਰਾਂ ਦੀ ਸਪੁੱਤਰੀ ਬੀਬਾ ਹਰਦੀਪ ਕੌਰ ਇਸ ਘਰ ਦੇ ਜਵਾਈ ਭਾਈ ਸਰਦਾਰ ਤਰਨਜੀਤ ਸਿੰਘ ਜੀ ਸੰਧੂ ਧੀ ਦਾ ਦਾਨ ਕਰਕੇ ਇਸ ਸਪੁੱਤਰ ਬਣਾਇਆ ਤਰਨਜੀਤ ਸਿੰਘ ਸੰਧੂ ਬੜਾ ਲਾਇਕ ਹੈ ਸਪੁੱਤਰ ਤਰਨਜੀਤ ਸਿੰਘ ਬੜੀ ਅਪਾਰ ਕਿਰਪਾ ਹੈ ਮੈਂ ਇਹਨੂੰ ਬੜਾ ਲਾਗੇ ਹੋ ਕੇ ਤੱਕਿਆ ਬਹੁਤ
ਕਰਨੀ ਚਾਹੀਦੀ। ਅੱਜ ਤੁਸੀਂ ਕਰ ਗਿਆ ਇਹ ਤੁਹਾਨੂੰ ਮਾਫ਼ੀ ਹੈ, ਆਉਣ ਵਾਲੇ ਸਮੇਂ ਦੇ ਵਿੱਚ ਇਹ ਤੁਹਾਨੂੰ ਮੁੱਖ ਕਰਕੇ ਬੈਠੋ ਅਤੇ ਜੇ ਤੁਸੀਂ ਗੁਰਬਾਣੀ ਦਾ ਕੀਰਤਨ ਹੁੰਦਿਆਂ ਗੱਲਾਂ ਕਰਦੇ ਜੇ ਤਾਂ ਅਸੀਂ ਦਿਲ ਦੀ ਧੁਕਿਆਈ ਤੋਂ ਕੀਰਤਨ ਨਹੀਂ ਕਰ ਸਕਦੇ। ਇਹ ਜਿਹੜਾ ਗੁਰਬਾਣੀ ਦਾ ਕੀਰਤਨ ਹੈ ਨਾ, ਇਹ ਪ੍ਰਾਣੀ ਦੀ ਆਤਮਾ ਦੇ ਵਾਸਤੇ ਹੁੰਦਾ ਹੈ। ਜੇ ਇਹਦੇ ਵਿੱਚ ਅਸੀਂ ਸਾਖੀਆਂ ਸੁਣਾ ਕੇ ਚਲੇ ਜਾਈਏ ਨਾ, ਅਤੇ ਪਰ ਗੁਰੂ ਸਾਹਿਬ ਜੀ ਹੋਰਾਂ ਨੇ ਕਿਹਾ ਵੀ ਨਿਰੋਲ ਕੀਰਤਨ ਕਰੋ ਪ੍ਰਾਣੀ ਦੇ ਜਾਣ ਤੋਂ ਉਪਰੰਤ। ਕੋਈ ਸਾਖੀ ਨਹੀਂ, ਕੋਈ ਵਿਆਖਿਆ ਨਹੀਂ, ਨਾ ਇੱਧਰ ਦੀ ਨਾ ਉੱਧਰ ਦੀ, ਕੋਈ ਮੰਨੇ ਦੀ, ਕੋਈ ਮੰਨੇ ਦੀ, ਕੋਈ ਪਹਾੜਾਂ ਵਾਲੇ ਰਾਣੇ ਦੀ, ਕੋਈ ਢੋਲ ਢਮੱਕਾ ਸਰਬੱਤਾ, ਇਸ ਤਰ੍ਹਾਂ ਦੀ ਗੱਲ ਨਹੀਂ ਹੋਣੀ ਚਾਹੀਦੀ ਸੰਗਤ ਦੇ ਵਿੱਚ। ਜੇ ਕੋਈ ਕੀਰਤਨੀਆਂ ਕੀਰਤਨ ਦੇ ਵਿੱਚ ਵਿਆਖਿਆ ਕਰਦਾ ਇਕੱਲੇ ਸ਼ੋਕਮਈ ਸਮਾਗਮ, ਇਕੱਲੇ ਸ਼ੋਕਮਈ ਸਮਾਗਮ 'ਤੇ ਜੇ ਕੋਈ ਕੀਰਤਨੀਆਂ ਕੀਰਤਨ ਦੇ ਵਿੱਚ ਵਿਆਖਿਆ ਕਰਦਾ ਉਹਨੂੰ ਗੱਲ ਦੇ ਵਿੱਚ ਪੱਲਾ ਪਾ ਕੇ ਕਹਿ ਦਿਓ ਭਾਈ ਸਾਹਿਬ ਜੀ ਨਿਰੋਲ ਗੁਰਬਾਣੀ ਦਾ ਕੀਰਤਨ ਆਉਂਦਾ ਅਤੇ ਕਰੋ, ਨਹੀਂ ਤਾਂ ਰਹਿਣ ਦਿਓ, ਸਮਾਪਤੀ ਕਰ ਦਿਓ। ਕੱਚੀਆਂ ਪਿੱਲੀਆਂ ਸਾਖੀਆਂ ਸੁਣਾਉਣੀਆਂ, ਹਰ ਕੋਈ ਗੁਰਬਾਣੀ ਦੇ ਕੀਰਤਨ ਦੀ ਆਪਾਂ ਲੜੀ ਸੁਣਦੇ ਹਾਂ ਹਰਿਮੰਦਰ ਸਾਹਿਬ। ਨਿਰੋਲ ਕੀਰਤਨ, ਨਿਰਮਾਣ ਕੀਰਤਨ ਉਹਨੂੰ ਕਹਿੰਦੇ ਜਿਹੜਾ ਨਿਰੋਲ ਗੁਰਬਾਣੀ ਦਾ ਕੀਰਤਨ ਜਿਵੇਂ ਮੈਂ ਕੀਤਾ, ਇਸੇ ਤਰ੍ਹਾਂ ਹੀ ਇੱਕ ਲੋਕ ਆਪਣਾ ਕੀ ਬਣਨਾ ਗੰਠੜੀ ਆਪਣੀ ਗੱਲ ਕੀਤੀ ਹੈ ਗੁਰਬਾਣੀ ਨੇ, ਲੋਕ ਆਪਣਾ ਕੀ ਬਣਨਾ ਗੰਠੜੀ ਗੁਣਨਾ ਵਿਹਾਜੈ ਕੋਏ। ਗੁਣਾਂ ਨੂੰ ਬਹੁਤ ਘੱਟ ਗ੍ਰਹਿਣ ਕਰਦੇ ਨੇ ਲੋਕ, ਕਈ ਸਾਨੂੰ ਕਹਿੰਦੇ ਭਾਈ ਸਾਹਿਬ ਜੀ ਥੋੜ੍ਹੀ ਥੋੜ੍ਹੀ ਵਿਆਖਿਆ ਕਰੀ ਚੱਲੇ ਹੋ, ਮੈਂ ਨਹੀਂ ਜੀ ਮੈਂ ਨਹੀਂ ਵਿਆਖਿਆ ਕਰਦੀ, ਮੈਂ ਨਹੀਂ ਵਿਆਖਿਆ ਕਰਦੀ, ਬਸ ਆਹ ਹੀ ਵਿਆਖਿਆ ਜਿਹੜੀਆਂ ਮੈਂ ਤੁਹਾਡੇ ਨਾਲ ਦੋ ਚਾਰ ਗੱਲਾਂ ਕਰਦੀਆਂ ਨੇ। ਗੁਰੂ ਸਾਹਿਬ ਜੀ ਕਿਰਪਾ ਕਰਨ, ਉਸ ਭਾਈ ਭਤੀਜੇ ਹੋਵੇ ਪ੍ਰੀਤਮ ਅੱਖ ਪਿਆਰੇ ਸਰਦਾਰ ਕੇਵਕ ਸਿੰਘ ਜੀ ਸਰਪੰਚ ਸਾਹਿਬ ਅਤੇ ਸਰਦਾਰ ਗੁਰਕਰਨ ਸਿੰਘ ਜੀ, ਇਹਨਾਂ ਦੇ ਸਿਰ 'ਤੇ ਗੁਰੂ ਸਾਹਿਬ ਜੀ ਆਪਣਾ ਵੇਦ ਭਰਿਆ ਹੱਥ ਰੱਖਣ, ਅਤੇ ਸਰਦਾਰ ਰਜਿੰਦਰ ਸਿੰਘ ਜੀ ਅਤੇ ਸਰਦਾਰ ਗੁਰਮੀਤ ਸਿੰਘ ਜੀ ਇਹ ਭਤੀਜੇ ਨੇ, ਜਿੱਥੇ ਭਤੀਜਿਆਂ ਦਾ ਪੱਖ ਹੈ ਉੱਥੇ ਭਰਾਵਾਂ ਦਾ ਪੱਖ ਹੈ। ਸਰਦਾਰ ਹਰਨੇਕ ਸਿੰਘ ਜੀ, ਸਰਦਾਰ ਹਰਚਰਨ ਸਿੰਘ ਜੀ ਮੈਨੂੰ ਕਹਿਣ ਲੱਗੇ, ਕਹਿੰਦੇ ਅੱਜ ਤੁਸੀਂ ਸ਼ਬਦ ਸੁਣਾਉਣਾ ਹੈ, ਮੈਂ ਕਹੇ ਮੈਂ ਸ਼ਬਦ ਕਦੇ ਪੜ੍ਹਿਆ ਨਹੀਂ, ਮਨ ਮੈਂ ਰਾਗ ਪੈਦਾ ਦਰਸ਼ਨ ਦੇਖਣਾ ਘੱਟਾ। ਮੇਰੇ ਕਲਾਸ ਪਹਿਲਾਂ ਨੇ ਭਾਈ ਹਰਜਿੰਦਰ ਸਿੰਘ ਜੀ ਸ੍ਰੀਨਗਰ ਵਾਲੇ, ਉਹਨਾਂ ਨੇ ਸ਼ਬਦ ਪੜ੍ਹਿਆ, ਬੜੀ ਕਮਾਲ ਕੀਤੀ ਉਹਨਾਂ ਨੇ ਕਿ ਜਦੋਂ ਆਪਾਂ ਸ਼ਬਦ ਉਹਨਾਂ ਦਾ ਸੁਣੀਏ ਸਾਡਾ ਮਨ ਜੁੜ ਜਾਂਦਾ, ਮਨ ਪੈ ਰਾਗ ਪਾਇਆ ਦਰਸ਼ਨ ਦੇਖਣਾ ਘੱਟਾ। ਮੈਂ ਬਹੁਤ ਚਿਰ ਹੋ ਗਿਆ ਮੈਨੂੰ ਪੜ੍ਹੇ ਨੂੰ, ਮੈਂ ਅੱਜ ਇਸ ਸ਼ਬਦ ਨੂੰ ਨਹੀਂ ਛੇੜਾਂ ਕਰ, ਮਗਰ ਸਾਡੇ ਰਾਗੀ ਸਿੰਘ ਬੈਠੇ ਨੇ ਜਿੱਥੇ ਵੀ ਉਹਨਾਂ ਨੇ ਸੇਵਾ ਨਿਭਾਈ ਹੈ, ਉਹਨਾਂ ਨੇ ਇੱਕ ਰਿਕਾਰਡ ਭੇਜਿਆ ਸੀ ਉਸਦੇ ਨਾਮ ਲਿਖਿਆ ਹਰ ਹਰ ਸਿਮਰੋ ਸੰਤ ਗੋਪਾਲਾ, ਮੈਂ ਉਹਨਾਂ ਦਾ ਵੀ ਮਾਫ਼ੀ ਚਾਹਾਂਗਾ। ਇੱਥੇ ਸਮਾਂ ਮਿਲਿਆ ਫਿਰ ਅਤੇ ਇਹ ਸ਼ਬਦ ਵੀ ਤੁਹਾਨੂੰ ਜ਼ਰੂਰ ਸੁਣਾਵਾਂਗੇ। ਭਤੀਜਾ ਸਰਦਾਰ ਕੇਵਕ ਸਿੰਘ ਜੀ, ਸਰਦਾਰ ਗੁਰਕਰਨ ਸਿੰਘ ਜੀ, ਸਰਦਾਰ ਰਜਿੰਦਰ ਸਿੰਘ ਜੀ ਅਤੇ ਸਰਦਾਰ ਗੁਰਮੀਤ ਸਿੰਘ ਜੀ, ਭਰਾ ਸਰਦਾਰ ਹਰਨੇਕ ਸਿੰਘ ਜੀ, ਸਰਦਾਰ ਹਰਚਰਨ ਸਿੰਘ ਜੀ, ਹੇਰ ਭੈਣਾਂ ਬੀਬੀ ਮਲਕੀਤ ਕੌਰ ਅਤੇ ਬੀਬੀ ਜਸਵਿੰਦਰ ਕੌਰ ਭਣਵਈਆ, ਸਰਦਾਰ ਦਰਸ਼ਨ ਸਿੰਘ ਜੀ ਢਿੱਲੋਂ ਸਿੰਘੇ ਵਾਲੇ, ਇੱਕ ਭਣਵਈਆ ਪਹਿਲਾਂ ਚਲਾ ਗਿਆ ਸੰਸਾਰ ਤੋਂ, ਸਰਦਾਰ ਜਸਵਿੰਦਰ ਸਿੰਘ ਜੀ ਤੁਸੀਂ ਕਿਹੜਾ, ਜੋ ਮੈਂ ਤੁਹਾਡੇ ਨਾਲ ਗੱਲ ਕੀਤੀ ਸਾਂਝੀ ਵੀ ਕੁਝ ਦੁੱਖ ਵੀ ਦੇਖੇ ਉਹਨਾਂ ਨੇ ਆਪਣੀ ਜ਼ਿੰਦਗੀ ਦੇ ਵਿੱਚ, ਇਹਨਾਂ ਦੁੱਖਾਂ ਦਾ ਵੀ ਸਾਨੂੰ ਸਾਹਮਣਾ ਕਰਨਾ ਪੈਂਦਾ। ਹਾਂ, ਇੱਕ ਮੈਂ ਗੁਰਬਾਣੀ ਦੀ ਤੁੱਕ ਤੁਹਾਡੇ ਨਾਲ ਸਾਂਝੀ ਕਰਕੇ ਫਿਰ ਮੈਂ ਸਮਾਪਤੀ ਕਰਦੇ ਹਾਂ। ਮਾਏ ਬਾਪ ਕੋ ਬੇਟਾ ਨੀਕਾ, ਮਾਤਾ ਅਤੇ ਪਿਤਾ ਨੂੰ ਆਪਣਾ ਪੁੱਤਰ ਬੜਾ ਪਿਆਰਾ, ਨੀਕਾ ਕਹਿੰਦੇ ਪਿਆਰੇ, ਮਾਏ ਬਾਪ ਕੋ ਬੇਟਾ ਨੀਕਾ, ਸਸਰੇ ਜਗਤ ਜਵਾਈ,
ਸਭ ਨੂੰ ਆਪਣਾ ਜਵਾਈ ਬੜਾ ਪਿਆਰਾ ਹੁੰਦਾ ਅਤੇ ਅੱਗੇ ਗੁਰੂ ਸਾਹਿਬ ਜੀ ਕਹਿੰਦੇ ਬਾਲ ਕੰਨਿਆਂ ਕੋ ਬਾਪ ਪਿਆਰਾ, ਬਾਲ ਨੂੰ ਅਤੇ ਕੰਨਿਆਂ ਨੂੰ ਆਪਣਾ ਪਿਤਾ ਬੜਾ ਪਿਆਰਾ ਹੁੰਦਾ। ਅੱਗੇ ਗੁਰੂ ਸਾਹਿਬ ਜੀ ਹੋਰਾਂ ਨੇ ਫੈਸਲਾ ਦਿੱਤਾ ਭਾਈ ਕੋ ਹੱਥ ਭਾਈ, ਜਿਸ ਤਰ੍ਹਾਂ ਭਰਾਵਾਂ ਦਾ ਹੱਕ ਆਇਆ ਸਰਦਾਰ ਹਰਨੇਕ ਸਿੰਘ ਜੀ, ਸਰਦਾਰ ਹਰਚਰਨ ਸਿੰਘ ਜੀ, ਗੁਰੂ ਸਾਹਿਬ ਜੀ ਇਹਨਾਂ ਦੇ ਸਿਰ 'ਤੇ ਆਪਣਾ ਮਿਹਰ ਭਰਿਆ ਹੱਥ ਰੱਖਣ ਅਤੇ ਸਾਰੇ ਪਰਿਵਾਰ ਨੂੰ ਗੁਰੂ ਸਾਹਿਬ ਜੀ ਚੜ੍ਹਦੀ ਕਲਾ ਦਾ ਜੀਵਨ ਬਖਸ਼ਿਸ਼ ਕਰਨ। ਪੰਜ ਮਿੰਟ ਉੱਪਰ ਚਲੇ ਗਏ ਨੇ, ਉਹਦੀ ਮੈਂ ਸਾਰੀ ਸੰਗਤ ਨੂੰ ਮੁਆਫੀ ਚਾਹਾਂਗਾ। ਆਓ ਪਿਆਰ ਦੇ ਨਾਲ ਛੇ ਪੌੜੀਆਂ ਅਨੰਦ ਸਾਹਿਬ ਜੀ ਦਾ ਪਾਠ ਕਰਾਂ। ਸਭ ਤੇ ਪਾਰ ਪਾਪ ਹੈ ਸਭ ਪਾਪ ਹੈ।
ਸਿੰਘ ਸ੍ਰੀ ਹਰ ਰਾਏ ਸ੍ਰੀ ਹਰ ਕ੍ਰਿਸ਼ਨ ਤੇ ਆਈ ਹੈ ਜਿਸ ਜਿੱਥੇ ਸਭ ਦੁੱਖ ਜਾਏ ਤੇਗ ਬਹਾਦਰ ਸਿਮਰਿਆ ਕਰ ਲਓ ਜਿਹਦੇ ਆਪਣਾ ਧਾਰੇ ਸਭ ਥਾਈ ਹੋਏ ਸਹਾਰੇ ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਸਭ ਥਾਈ ਉਹਨਾਂ ਦੇ ਸਹਾਰੇ ਦਸਾਂ ਪਾਤਸ਼ਾਹੀਆਂ ਦੀ ਜਾਗਦੀ ਜੋਤ ਧੰਨ ਧੰਨ ਸਾਰੇ ਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਕਿਰਪਾ ਜਾਣਕੀ ਕਰ ਧਿਆਨ ਕਰਕੇ ਬੋਲੋ ਜੀ ਵਾਹਿਗੁਰੂ ਪੰਜ ਪਿਆਰੇ ਚਾਰ ਸਾਹਿਬ ਜ਼ਿਆਦੇ ਜਾਰੀ ਹੋ ਕੇ ਹੱਡੀਆਂ ਜੱਟੀਆਂ ਤੱਕੀਆਂ ਜਿਨ੍ਹਾਂ ਨੇ ਨਾਮ ਜਪਿਆ ਵੰਡ ਕੇ ਛਕਿਆ ਦੇਖ ਚਲਾਈ ਦੇਵ ਵਾਹੀ ਦੇਵ ਕੇ ਅੰਦਰ ਕੀਤਾ ਤਿੰਨਾਂ ਪਿਆਰਿਆਂ ਸੁਚਾਰਿਆਂ ਦੀ ਬਿਮਾਰੀ ਦਾ ਧਿਆਨ ਕਰਕੇ ਬੋਲੋ ਜੀ ਵਾਹਿਗੁਰੂ ਜਿਨ੍ਹਾਂ ਸਿੰਘਾਂ ਸਿੰਘਰੀਆਂ ਦੇ ਪਿਛਲੇ ਸਾਰੇ ਪਰਿਵਾਰ ਨੂੰ ਭਾਣਾ ਮੰਨਣ ਦਾ ਫਲ ਬਖਸ਼ਿਸ਼ ਕਰਨਾ ਸਾਰੇ ਪਰਿਵਾਰ ਦੇ ਸਿਰ 'ਤੇ ਮਿਹਰ ਭਰੇ ਹੱਥ ਰੱਖਿਓ ਦਰ ਆਈਆਂ ਸੰਗਤਾਂ ਦੀਆਂ ਹਾਜ਼ਰੀਆਂ ਤਿੰਨ ਫੁੱਲ ਪ੍ਰਵਾਨ ਕਰਨਾ ਪਰਿਵਾਰ ਵੱਲੋਂ ਆਪ ਜੀ ਦੇ ਅੰਗਾਂ 'ਤੇ ਸੁੰਦਰ ਰਵਾਲੇ
ਬੜਾ ਪਰੇਸ਼ਾਨੀ ਦੇਖ ਲਾ ਜਿਵੇਂ ਦਰ ਪ੍ਰਵਾਨ ਹੋਵੇ ਪਰਵਾਨ ਹੋਇਆ ਪਰੇਸ਼ਾਨ ਸੰਗਤਾਂ ਵਿੱਚ ਵਰਤਾਉਣ ਦੀ ਆਗਿਆ ਹੋਵੇ ਸੱਚੇ ਪਾਤਸ਼ਾਹ ਦੀ ਸ਼ਬਦ ਕੀਰਤਨ ਦੀ ਅਰਦਾਸ ਅੱਖਰ ਵਾਦਾ ਘਾਟਾ ਭੁੱਲ ਚੁੱਕ ਮਾਫ ਕਰਦੀ ਕਰੋ ਕਿਰਪਾ ਆਪ ਜੀ ਦਾ ਹੁਕਮਨਾਮਾ ਬਖਸ਼ ਕੇ ਸੰਗਤਾਂ ਨੂੰ ਨਿਹਾਲ ਕਰੋ ਸਹੀ ਗੁਰਮੁਖ ਵੇਦਨਾ ਜਿੰਨਾ ਮਿਲਿਆ ਨਾਮ ਜਸਾਵੇ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਪਾਣੇ ਸਰਬੱਤ ਦਾ ਪੁਰਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦੋਹਰਿਆ ਆਗਿਆ ਭਈ ਅਕਾਲ ਕੀ ਸਭ ਮਿਲਗੇ ਵਾਹਿਗੁਰੂ ਨਾਮ ਜਹਾਜ ਹੈ ਚੜ੍ਹੇ ਸੋਤਰੇ ਜੋ ਸ਼ਰਧਾ ਕਰ ਸੇਵਦੇ ਗੁਰ ਪਾਰ ਉਤਾਰਨ ਬੋਲੇ ਸੋ ਨਿਹਾਲ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਸਾਹਿਬ ਜੀ ਜੈਤ ਸ੍ਰੀ ਮਹਲਾ ਪੰਜਵਾ ਹਰ ਜਨ ਸਿਮਰੋ ਹਿਰਦੈ ਰਾਮ ਹਰ ਜਨ ਕੋ ਅਪਦਾ ਨਿਕਟ ਨਾ ਆਵੈ ਪੂਰਨ ਦਾਸ ਕੇ ਕਾਮ ਹਰ ਜਨ ਸਿਮਰੋ ਹਿਰਦੈ ਰਾਮ ਹਰ ਜਨ ਕੋ ਅਪਦਾ ਨਿਕਟ ਨਾ ਆਵੈ ਪੂਰਨ ਦਾਸ ਕੇ ਕਾਮ ਹਰ ਸੇਵਾ ਨਹ ਚਲ ਗੋਬਿੰਦ ਧਾਮ ਭਗਵੰਤਾ ਭਗਤ ਕਾ ਭਉ ਕਿਛੁ ਨਾਹੀ ਆਦਰ ਦੇਵਤ ਜਾਮ ਤਜ ਗੋਪਾਲ ਆਦ ਜੋ ਕਰਨੇ ਸੋਈ ਸੋਈ ਬਿਰਸ਼ਤ ਖਾਮ ਚਰਨ ਕਮਲ ਹਿਰਦੈ ਗਉ ਨਾਨਕ ਸੁਖ ਸਮੂਹ ਵਿਸ਼ਰਾਮ ਤਜ ਗੋਪਾਲ ਆਨ ਜੋ ਕਰਨੇ ਸੋਈ ਸੋਈ ਬਿਰਸ਼ਤ ਕਾਮ ਚਰਨ ਕਮਲ ਹਿਰਦੈ ਗਉ ਨਾਨਕ ਸੁਖ ਸਮੂਹ ਵਿਸ਼ਰਾਮ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਭਾਈ ਸਾਹਿਬ ਜੀ ਹੋਰਾਂ ਦੀ ਰਸਨਾ ਨੂੰ ਇਹ ਹੁਕਮਨਾਮਾ ਆਪਣਾ ਸਰਵਨ ਕੀਤਾ।
ਸਮਾਗਮ ਸੀ। ਇਸ ਹੁਕਮਨਾਮੇ ਦੇ ਨਾਲ ਇਸਦੀ ਸੰਪੂਰਨਤਾ ਹੈ ਸਮਾਗਮ ਦੀ। ਗੁਰੂ ਸਾਹਿਬ ਜੀ ਪਰਿਵਾਰ ਦੇ ਸਿਰ 'ਤੇ ਆਪਣਾ ਮਿਹਰ ਭਰਿਆ ਹੱਥ ਰੱਖਣ। ਦੋਸਤੀ ਦਾ ਦਰਦ ਅਰਥਾਂ ਤੋਂ ਲੈ ਕੇ ਪੁਰਸ਼ਾਂ ਤੱਕ ਇੱਕ ਪਾਕ ਪਵਿੱਤਰ ਰੂਹ ਦਾ ਹਾਣੀ ਦੋਸਤੀ। ਬੜੀਆਂ ਨੇਕ ਮੁਹੱਬਤ ਸੰਸਾਰ 'ਤੇ ਆਉਂਦੀਆਂ ਨੇ। ਕਈ ਦਫ਼ਾ ਮਨ ਕਰਦਾ ਵੀ ਕਿਤੇ ਇਹਨਾਂ ਕੋਲ ਟਾਈਮ ਕੱਢ ਕੇ ਬੈਠਾਂ, ਪਰ ਕਈ ਦਫ਼ਾ ਸਾਨੂੰ ਜਿਹੜਾ ਸਮਾਂ ਹੈ ਉਹ ਰਿਆਇਤ ਨਹੀਂ ਦਿੰਦਾ ਅਤੇ ਸਮਾਂ ਆਪਣੀ ਚਾਲੇ ਚੱਲਦਾ ਰਹਿੰਦਾ। ਫਿਰ ਵੀ ਮਨ ਹੀ ਮਨ ਹੀ ਮਾਹੀ ਦੇ ਕਈ ਗੱਲਾਂ ਮਨ ਦੀਆਂ ਮਨ 'ਚ ਹੀ ਰਹਿ ਜਾਂਦੀਆਂ ਨੇ। ਇਸੇ ਤਰ੍ਹਾਂ ਜੋ ਬਥੇਰੀਆਂ ਰੂਹਾਂ ਬੈਠੀਆਂ ਨੇ ਜਿਹੜੇ ਮਿਲਣ ਨੂੰ ਤਰਸਦੇ ਰਹੇ, ਬੜੇ ਬਦਲੇ ਲੈ ਕੇ ਇੱਥੇ ਬੈਠੇ ਨੇ। ਕੁਝ ਸੱਜਣ ਕੁਝ ਬੋਲਣਾ ਵੀ ਚਾਹੁੰਦੇ ਨੇ, ਪਰ ਗਰਮੀ ਬਹੁਤ ਹੈ, ਸਮਾਂ ਵੀ ਬਹੁਤ ਹੋ ਜਾਂਦਾ ਹੈ। ਇਸ ਕਰਕੇ ਅਸੀਂ ਸਾਰੇ ਪੁਦਾਰਿਆਂ ਨੂੰ ਖਿਮਾ ਦੇ ਜਾ ਕੇ ਹੋਵਾਂਗੇ। ਸਰਦਾਰ ਗੁਰਬਚਨ ਸਿੰਘ ਜੀ ਸਰਾਮ ਇਕੱਠੇ ਬੜੇ ਜਵਾਨੀ ਦੀਆਂ ਤਰੀਜ਼ਾਂ ਦੇ ਇਕੱਠਿਆਂ ਪੈਰ ਰੱਖਿਆ। ਇਹਨਾਂ ਦਾ ਰੰਗਲਾ ਸੱਜਣ ਸੀ ਸਰਦਾਰ ਕਰਮਜੀਤ ਸਿੰਘ। ਜੇ ਇਕੱਠੇ ਬੜੇ ਨਾ ਬੱਚੇ, ਉਹ ਤਾਂ ਸਾਰੀ ਉਮਰ ਭੁੱਲਦੇ ਹੀ ਹੁੰਦਾ ਹੈ ਜਿਹੜੀ ਸਕੂਲ ਦੀ ਵਿੱਦਿਆ ਇਕੱਠਿਆਂ ਨੇ ਲਈ, ਇਹ ਭੁੱਲ ਜ਼ਿਆਦਾ ਮਰ ਜਾਂਦੇ ਨੇ। ਬੈਠੇ ਨੇ ਸਾਡੇ ਕੋਲ ਗੁਰਬਚਨ ਸਿੰਘ ਜੀ ਸਰਾਮ, ਉਹਨਾਂ ਨੂੰ ਬੇਨਤੀ ਕਰਾਂਗਾ ਵੀ ਕੁਝ ਮਿੰਟਾਂ ਦੇ ਵਾਸਤੇ ਆਪਣੇ ਵਿਚਾਰ ਵੀ ਰੱਖੋ ਅਤੇ ਆਈ ਹੋਈ ਸੰਗਤ ਦਾ ਧੰਨਵਾਦ ਵੀ ਕਰੋ। ਸਰਦਾਰ ਗੁਰਬਚਨ ਸਿੰਘ ਜੀ ਸਰਾਮ। ਸਾਡੇ ਬਹੁਤ ਹੀ ਪਿਆਰੇ ਇੱਕ ਰੰਗਲੇ ਸੱਜਣ ਕਵਰਜੀਤ ਸਿੰਘ ਜੀ ਹੈ, ਮਲਕੜੇ ਦੇ ਫਾਨੀ ਦੁਨੀਆਂ ਨੂੰ ਚਲੇ ਗਏ। ਅਮੈਰੀਕਾ ਹੁੰਦਿਆਂ ਹੋਇਆਂ ਵੀ ਹਰ ਹਫ਼ਤੇ ਉਹਨਾਂ ਦੀ ਮੇਰੇ ਨਾਲ ਗੱਲ ਹੁੰਦੀ ਸੀ। ਅੱਜ ਅਸੀਂ ਉਹਨਾਂ ਵਿਸ਼ਿਆਂ ਦਾ ਵੀ ਫੋਨ ਪੇਸ਼ ਕਰਨ ਲਈ ਇਕੱਤਰ ਹੋਏ ਹਾਂ। ਵੈਸੇ ਤਾਂ ਗੁਰੂ ਗ੍ਰੰਥ ਸਾਹਿਬ ਜੀ ਦੀ ਅਭਿਆਸ ਜੋਤੀ ਕੀਤੀ ਅਰਦਾਸ, ਤਾਂ ਭਾਈ ਸੁੰਦਰ ਸਿੰਘ ਜੀ ਵਰਗੇ ਕੀਰਤਨੀਆਂ ਤੋਂ ਬਾਅਦ ਕੋਈ ਗੱਲ ਕਹਿਣ ਨੂੰ ਰਹਿ ਤਾਂ ਨਹੀਂ ਜਾਂਦੀ, ਪਰ ਫਿਰ ਵੀ ਮੈਨੂੰ ਪਰਿਵਾਰ ਵੱਲੋਂ ਹੁਕਮ ਹੋਇਆ ਕਿ ਮੈਂ ਉਹਨਾਂ ਦੇ ਨਾਲ ਬਚਪਨ ਤੋਂ ਹੀ ਅਸੀਂ ਮੈਂ ਔਰ ਨਾਲ ਸਾਡੇ ਗੁਰਤੇਜ ਸਿੰਘ ਜੀ ਪੁਟਿਆਣਾ ਐਕਸਰ ਦੇ ਵੱਲੋਂ ਨਾ ਬੈਠੇ ਨੇ ਅਤੇ ਕਮਰਜੀਤ ਸਿੰਘ ਜੀ ਦੇ ਅਸੀਂ ਕਿੰਨੇ ਮੁਰਾਦ ਵਾਲਾ ਸਕੂਲ ਦੇ ਵਿੱਚ ਇਕੱਠੇ ਆਖਾਂ ਬੈਠ ਕੇ ਪੜ੍ਹਿਆ ਕਿ ਸਾਡੀਆਂ ਬੜੀਆਂ ਯਾਦਾਂ ਇੱਕ ਦੂਸਰੇ ਨਾਲ ਜੁੜੀਆਂ ਹੋਈਆਂ ਨੇ। ਅਤੇ ਇਸ ਕਰਕੇ ਪਰਿਵਾਰ ਨੂੰ ਇਹ ਧੰਨਵਾਦ ਕਰਨ ਦਾ ਜੁੰਮਾ ਮੇਰੇ ਹਿੱਸੇ ਲਾਇਆ, ਉਹਨਾਂ ਨੇ ਮੇਰੇ ਵਿੱਚ ਜੁੰਮੇ ਲਾਇਆ। ਬਹੁਤ ਸਾਰੀਆਂ ਸ਼ਖਸੀਅਤ ਇਸ ਤਰ੍ਹਾਂ ਬੈਠੀਆਂ ਨੇ ਜਿਹੜੀਆਂ ਆਪਣੇ ਹਾਵ ਭਾਵ ਆਪਣੇ ਲਫ਼ਜ਼ਾਂ ਰਾਹੀਂ ਦੱਸਣਾ ਪਸੰਦ ਕਰਦੇ ਹੋ। ਪਰ ਸਮੇਂ ਦੀ ਘਾਟ ਔਰ ਪਰਿਵਾਰ ਦੇ ਹੁਕਮ ਮੁਤਾਬਕ ਮੈਂ ਜੋ ਚੋਪੜ ਸਾਹਿਬ ਜੋ ਮਹਾਨ ਸ਼ਖਸੀਅਤ ਜਾਈਆਂ ਸਭ ਦਾ ਪਰਿਵਾਰ ਵੱਲੋਂ ਧੰਨਵਾਦ ਕਰਾਂਗਾ। ਸਾਡੇ ਮਾਣਯੋਗ ਸੁਰਜੀਤ ਕੁਮਾਰ ਜੀ ਜੈਨੀ ਐਕਸ ਮਿਨਿਸਟਰ ਪੰਜਾਬ, ਉਹ ਤੇ ਬੀ ਜੇ ਪੀ ਦੇ ਬਹੁਤ ਸਾਰੇ
ਸਾਰੇ ਲੀਡਰ ਸਾਹਿਬਾਨ ਇੱਥੇ ਆਏ ਨੇ, ਉਹਨਾਂ ਸਭ ਦਾ ਪਰਿਵਾਰ ਵੱਲੋਂ ਧੰਨਵਾਦ। ਅਕਾਲੀ ਦਲ ਵੱਲੋਂ ਬਹੁਤ ਸਾਰੇ ਨੇਤਾ ਉਹ ਵੀ ਇੱਥੇ ਪੁੱਜੇ ਨੇ, ਅਕਾਲੀ ਦਲ ਵੱਲੋਂ ਜੋਤਪੁਰ ਵੀ ਆਏ ਨੇ। ਅਸੀਂ ਸਮੁੱਚੇ ਤੌਰ 'ਤੇ ਸਿਹਤ ਪਰਿਵਾਰ ਵੱਲੋਂ ਸਾਰੇ ਸਮੁੱਚੀ ਅਕਾਲੀ ਦਲ ਦੇ ਵਿੱਚ ਦਾ ਵੀ ਬਹੁਤ ਧੰਨਵਾਦ ਕਰਦੇ ਹਾਂ। ਇਸੇ ਤਰ੍ਹਾਂ ਕੁਛ ਉੱਪਰ ਆਏ ਨੇ ਭਾਗ ਸਿੰਘ ਖਾਲਸਾ ਕਾਲਜ ਕਲਾ ਟਿਕਾ ਬੀਬੀ ਹਰਬਖਸ਼ ਕੌਰ ਜੀ ਨੇ, ਔਰ ਸਾਰੇ ਟਰੱਸਟ ਮੈਂਬਰ ਵੀ ਇੱਥੇ ਪਹੁੰਚੇ ਨੇ, ਉਹਨਾਂ ਵੱਲੋਂ ਅਸੀਂ ਪਰਿਵਾਰ ਵੱਲੋਂ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ। ਸ਼ੋਕ ਪ੍ਰਸਤਾਵ ਉਹਨਾਂ ਵੱਲੋਂ ਆਇਆ। ਇਸੇ ਤਰ੍ਹਾਂ ਐਸ ਜੀ ਪੀ ਸੀ ਮੈਂਬਰ ਸਰਦਾਰ ਕੌਰ ਸਿੰਘ ਪਾਵਾਲਾ, ਉਹਨਾਂ ਸ਼ੋਕ ਪ੍ਰਸਤਾਵ ਮੈਂਬਰ ਪਾਰਲੀਮੈਂਟ ਸਰਦਾਰ ਸ਼ੇਰ ਸਿੰਘ ਭਾਇਆ ਖੁਦ ਆ ਕੇ ਸ਼ੋਕ ਮਤਾ ਦੇ ਕੇ ਗਏ। ਸਰਦਾਰ ਜਗਤਾਰ ਸਿੰਘ ਜੀ ਕਾਂਗਰਸ ਮਿਨਿਸਟਰ ਰਾਜਸਥਾਨ ਸਰਕਾਰ, ਉਹਨਾਂ ਵੱਲੋਂ ਵੀ ਸ਼ੋਕ ਪ੍ਰਸਤਾਵ। ਮੈਡਮ ਰਜਿੰਦਰ ਰਾਜਪੁਰਾ ਖੁਦ ਹਾਜ਼ਰ ਹੋਏ ਨੇ, ਉਹਨਾਂ ਵੱਲੋਂ ਸ਼ੋਕ ਪ੍ਰਸਤਾਵ। ਸਰਸਵਤੀ ਕਾਲਜ ਫਾਰਮੇਸੀ ਕਲਾ ਟਿਕਾ, ਉਹਨਾਂ ਵੱਲੋਂ ਵੀ ਸ਼ੋਕ ਪ੍ਰਸਤਾਵ। ਅਮਰਿੰਦਰ ਸਿੰਘ ਰਾਜਾ ਵਾਲੀ ਐਮ ਐਲ ਏ ਗਿੱਡਰਵਾਹਾ, ਉਹਨਾਂ ਵੱਲੋਂ ਵੀ ਸ਼ੋਕ ਪ੍ਰਸਤਾਵ ਹੈ। ਹਰਚਰਨ ਸਿੰਘ ਜੀ ਬਰਾੜ ਜਨਰਲ ਸੈਕਟਰੀ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ, ਸਰਦਾਰ ਹਰਬੰਸ ਸਿੰਘ ਜੀ ਗਰੀਬ ਮੈਂਬਰ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ, ਉਹਨਾਂ ਵੱਲੋਂ ਸ਼ੋਕ ਪ੍ਰਸਤਾਵ। ਲਾਇਨਸ ਕਲੱਬ ਸ਼੍ਰੀ ਮੁਕਤਸਰ ਸਾਹਿਬ ਸ਼ੋਕ ਪ੍ਰਸਤਾਵ, ਸਾਰੀਆਂ ਐਸੋਸੀਏਸ਼ਨ ਆ ਉਹ ਵੱਲੋਂ ਵੀ ਸ਼ੋਕ ਪ੍ਰਸਤਾਵ। ਇਹ ਸਾਰੇ ਜਿਹਨਾਂ ਸੰਸਥਾਵਾਂ ਨੇ ਹੇਅਰ ਪਰਿਵਾਰ ਨਾਲ ਹਮਦਰਦੀ ਪ੍ਰਗਟ ਕਰਦਿਆਂ ਹੋਇਆਂ, ਕਮਲਜੀਤ ਸਿੰਘ ਜੀ ਹੇਅਰ ਦੇ ਅਫਸੋਸ ਵਿੱਚ ਸ਼ੋਕ ਪ੍ਰਸਤਾਵ ਭੇਜੇ ਨੇ। ਹੇਅਰ ਪਰਿਵਾਰ ਵੱਲੋਂ ਸਾਰੇ ਆਏ ਹੋਏ ਸ਼ੋਕ ਪ੍ਰਸਤਾਵ ਭੇਜਣ ਵਾਲੇ ਸੰਸਥਾਵਾਂ ਦਾ ਬਹੁਤ ਧੰਨਵਾਦ। ਮੈਂ ਅਪੀਲ ਵਿੱਚ ਸਾਰੇ ਪਰਿਵਾਰਕ ਮੈਂਬਰ, ਸਤਵਿੰਦਰ ਹੇਅਰ ਪਤਨੀ, ਮਨਿੰਦਰ ਕੌਰ ਹੇਅਰ ਅਤੇ ਹਰਕੀਰਤ ਸਿੰਘ ਹੇਅਰ ਯੂ ਐੱਸ ਏ ਜੋ ਬੇਟਾ ਉੱਥੇ ਯੂ ਐੱਸ ਏ ਸੈਟਲ ਨੇ, ਅਤੇ ਆਪ ਵੀ ਕਮਲਜੀਤ ਸਿੰਘ ਜੀ ਹੈ ਯੂ ਐੱਸ ਏ ਦੇ ਵਿੱਚ, ਥੋੜ੍ਹੇ ਦਿਨ ਪਹਿਲਾਂ ਇੱਥੇ ਆਏ ਸਨ ਔਰ ਬਹੁਤ ਲੋਕਾਂ ਨੂੰ ਮਿਲ ਵੀ ਨਹੀਂ ਸਕੇ, ਥੋੜ੍ਹੇ ਲੋਕਾਂ ਨੂੰ ਮਿਲ ਕੇ ਅਚਾਨਕ ਆਪਾਂ ਚਲਾਉਣਾ ਕਰ ਗਏ ਨੇ। ਹਰਪ੍ਰੀਤ ਕੌਰ ਤਰਨਜੀਤ ਸਿੰਘ ਸੰਧੂ ਧੀ ਬਾਈ, ਕੇਵਲ ਸਿੰਘ ਹੇਅਰ ਸਰਪੰਚ ਭਤੀਜਾ, ਹਰਦੇਵ ਸਿੰਘ ਹੇਅਰ, ਹਰਚਰਨ ਸਿੰਘ ਹੇਅਰ, ਰਾਜਿੰਦਰ ਸਿੰਘ ਹੇਅਰ, ਗੁਰਬੀਰ ਸਿੰਘ ਹੇਅਰ, ਬਲਕਰਮ ਸਿੰਘ ਹੇਅਰ, ਭਤੀਜੇ, ਇਹ ਸਾਰੇ ਸਮੁੱਚੇ ਪਰਿਵਾਰ ਵੱਲੋਂ ਆਈ ਹੋਈ ਸਾਰੀ ਸੰਗਤ ਦਾ ਤਹਿ ਦਿਲੋਂ ਬਹੁਤ ਧੰਨਵਾਦ, ਜਿਨ੍ਹਾਂ ਨੇ ਆਪਣਾ ਕੀਮਤੀ ਵਕਤ ਕੱਢ ਕੇ ਪਰਿਵਾਰ ਨਾਲ ਦੁੱਖ ਸਾਂਝਾ ਕੀਤਾ ਹੈ। ਮੈਂ ਹੁਣ ਅਪੀਲ ਦੇ ਵਿੱਚ ਬੇਨਤੀ ਕਰਾਂਗਾ, ਗੁਰੂ ਦੀ ਦੇਹ ਵਰਤੇਗੀ, ਉਸ ਤੋਂ ਬਾਅਦ ਗੁਰੂ ਦਾ ਲੰਗਰ ਤਿਆਰ ਹੈ, ਚਾਹ ਦਾ ਲੰਗਰ ਤਿਆਰ ਹੈ। ਸਾਰੀਆਂ ਆਈਆਂ ਹੋਈਆਂ ਸੰਗਤਾਂ ਨੂੰ ਇੱਥੇ ਬੇਨਤੀ ਹੈ ਕਿ ਜਿਨ੍ਹਾਂ ਨੇ ਚਾਹ ਪਾਣੀ ਦਾ ਲੰਗਰ ਨਹੀਂ ਛਕਿਆ ਉਹ ਜ਼ਰੂਰ ਲੰਗਰ ਛਕ ਕੇ ਜਾਣ। ਇੱਕ ਵਾਰ ਫਿਰ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ।
ਵੀ ਪਿੱਛਾ ਜਾ, ਹੈਲੋ ਸਾਧ ਪਿੱਛਾ ਜਾ।